बलियो चिराग अंधियार मह सब कल उदरी एक नाम धर्म प्रगट सगल हर पवन मह जन नानक गुरपार ब्रह्म प्रगट सगल हर पवन में जन नानक गुरपार ब्रह्म परम सम्मान योग साहिब सतगुरु सहिब धन गुरु ग्रंथ साहिब सच्चे पातशाह जी दी पावन पवित्र हजूरी अंदर सुभाईमान गुरु रूप गुरु प्यारी साध संगत जीओ धनता दे योग हो जो कि साहबां दी हजूरी अंदर बैठ करके जीवन दे कुछ कु पलां नूं समें नूं सफला करन दा एक यतन उपराला करदे पए हो। आप जी ने बड़े प्यार दे नाल अदब सत्कार दे नाल गुरु सवारियां पासों रबी बाणी दा कीर्तन सरवण कीता है। सो आओ जिथे आप जी ने रबी बाणी दा कीर्तन सरवण कीता समा होया है जो तव प्रसाद सवाइयां दी कथा चल रही है। सो आओ अज अगले सवाइये दी तीसरे सवाइये दी विचार करनी है। सतगुरु मेहरामत करन कृपा करन आप ही मेरा भरिया हथ रख के विचारां करवा लैन। आप संगत करो कृपा बख्शो असीस पाओ गुरफते नाल सांझ प्यार दे नाल आखो जी वाहिगुरु जी का खालसा वाहिगुरु जी की फतेह। अज दे दीवाना दे विच आपां ने जो तीसरा सवैया है उंदी विचार करनी है। सो आओ सब तो पहला आपां इस सवैये दे पाठ दे नाल जुड़ांगे फिर अगे जो विचार है वह शुरू होवेगी। सतनाम धन वाहिगुरु साहिब जीओ जीत फिरें सब देश दिसान को बाजत ढोल मृदंग नगारे गुंजत गूढ़ गजान के सुंदर हिंसत हैं हाय राज हजारे भूत भविख पवान के पूपत कौन गने नहीं जात बिचारे श्री पत श्री भगवान पजे बिना अंत को अंत के धाम सिदारे। धन गुरु कलगीधर सच्चे पातशाह जी ने इस सवैये दे अंदर उन्हां दी गल कीती है जिहड़े सोचदे सन भी सब नूं जित के इकट्ठा करके ते असी आराम करांगे। हरेक इंसान दा यही लक्ष्य है भी मैं आराम करां आनंद विच रहां सुख दे विच रहां। और जदो इंसान सोचता है मेरे कोल घट है थोड़ा जा होर आ जाए फिर मैं वधिया आनंद की जिंदगी जीवांगा थोड़ा जा होर आ जाता है पर तां भी आराम नहीं मिलता अंदर का सुकून नहीं मिलता कहिंदा होर आ जावे। जदो होर आ जाता है तां भी अंदर का टिका नहीं मिलता होर करदियां जिंदगी बतीत हो जाती है। सतगुरां ने जो पिछले सवैये दे विच गल कीती सी उसे गल नूं अगे तोरिया है। आपां वेखदे हाँ अज वख वख देश ने देश दियां हद्दां ने हरेक देश दे विच उस दी सरकार दा राज है पर जदों आपां पिछे जाने अज तों कई सौ साल पिछे चले जाइए कई सदियां आपां पिछे चले जाइए उदों हद्दां नहीं हुंदियां सन बॉर्डर नहीं हुंदे सन उदों कोई भी वाड़ नहीं लगाई जाती सी सब कुछ खुला सी
ਇਹ ਜਿਹੜੀ ਧਰਤੀ ਸੀ ਖੁੱਲ੍ਹੀ ਸੀ, ਕੋਈ ਇਨਸਾਨ ਜਿੱਥੇ ਮਰਜ਼ੀ ਆ ਸਕਦਾ ਸੀ, ਜਾ ਸਕਦਾ ਸੀ, ਕੋਈ ਪਾਸਪੋਰਟ ਨਹੀਂ ਸੀ, ਕੋਈ ਵੀਜ਼ਾ ਨਹੀਂ ਲੈਣਾ ਪੈਂਦਾ ਸੀ, ਸਭ ਕੁਝ ਓਪਨ ਸੀ। ਇਹ ਹੱਦਾਂ ਕਿਉਂ ਬਣੀਆਂ, ਇਹ ਬਾਰਡਰ ਕਿਉਂ ਬਣੇ, ਇਹਦੇ ਪਿੱਛੇ ਕਾਰਨ ਹੈ। ਜਦੋਂ ਆਪਾਂ ਪੁਰਾਤਨ ਇਤਿਹਾਸ ਪੜ੍ਹਦੇ ਹਾਂ, ਵੇਖਿਆ ਵੀ ਇੱਕ ਰਾਜਾ ਜਿਹਦੇ ਕੋਲ ਰਾਜ ਭਾਗ ਹੈ, ਉਹਨੇ ਸੋਚਿਆ ਵੀ ਮੇਰੇ ਕੋਲ ਘੱਟ ਹੈ, ਉਹਨੇ ਕੀ ਕੀਤਾ ਵੀ ਦੂਸਰੇ 'ਤੇ ਹਮਲਾ ਕਰ ਦਿੱਤਾ, ਦੂਸਰੇ ਦਾ ਰਾਜ ਭਾਗ ਖੋਣ ਦਾ ਯਤਨ ਕੀਤਾ, ਉਹਨੂੰ ਆਪਣੇ ਆਪ ਦੇ ਵਿੱਚ ਮਿਲਾ ਲਿਆ, ਫਿਰ ਸੋਚਿਆ ਅਜੇ ਵੀ ਘੱਟ ਹੈ, ਫਿਰ ਉਹਨੇ ਅਗਲੇ ਰਾਜ 'ਤੇ ਹਮਲਾ ਕੀਤਾ ਅਤੇ ਉਹਦਾ ਵੀ ਖੋਲਿਆ। ਇਸ ਤਰੀਕੇ ਨਾਲ ਉਹ ਚਾਹੁੰਦਾ ਸੀ ਵੀ ਜਿੰਨੀ ਵੀ ਧਰਤੀ ਮੇਰੇ ਕੰਟਰੋਲ ਦੇ ਵਿੱਚ ਆ ਸਕੇ, ਜਿੰਨਾ ਵੀ ਇਲਾਕਾ ਆ ਸਕੇ ਅਤੇ ਉਹਨੂੰ ਮੈਂ ਜਿੱਤ ਲਵਾਂ। ਹੌਲੀ ਹੌਲੀ ਫਿਰ ਇੱਥੋਂ ਹੀ ਹੱਦਾਂ ਦੀ ਜਿਹੜੀ ਉਤਪਤੀ ਹੋਈ ਹੈ। ਰਾਜਿਆਂ ਨੇ ਮਿਥ ਲਿਆ ਵੀ ਇਹ ਮੇਰੀ ਬਾਉਂਡਰੀ ਹੈ, ਇੰਨਾ ਰਾਜ ਮੇਰਾ, ਇੰਨਾ ਰਾਜ ਤੇਰਾ ਹੈ, ਇਹ ਹੱਦ ਨੂੰ ਤੂੰ ਕਰੋਸ ਨਹੀਂ ਕਰ ਸਕਦਾ। ਬਾਰਡਰ ਬਣਾ ਲਏ ਗਏ, ਭਾਵ ਇੱਥੇ ਤੱਕ ਮੇਰੇ ਰਾਜ ਦਾ ਬਾਰਡਰ ਹੈ, ਇਸ ਤੋਂ ਅੱਗੇ ਤੇਰਾ ਜਿਹੜਾ ਇਲਾਕਾ ਸ਼ੁਰੂ ਹੋ ਜਾਂਦਾ। ਇਸ ਤਰੀਕੇ ਨਾਲ ਹੱਦਾਂ ਬਣੀਆਂ, ਬਾਰਡਰ ਬਣੇ ਨੇ ਵੀ ਇੱਕ ਦੂਸਰੇ ਦੇ ਦਾ ਜਿਹੜਾ ਇਲਾਕਾ ਹੈ ਉਹ ਹਥਿਆਏ ਨਾ ਜਾਏ। ਕੁਝ ਕੁ ਫਿਰ ਸ਼ਰਤਾਂ ਰੱਖ ਦਿੱਤੀਆਂ ਗਈਆਂ ਵੀ ਇਹ ਕੰਡੀਸ਼ਨ ਹੈ। ਹੌਲੀ ਹੌਲੀ ਸਮਾਂ ਬੀਤਣ ਦੇ ਨਾਲ ਉਹ ਜੋ ਸ਼ਰਤਾਂ ਸਨ ਉਹਨਾਂ ਦੇ ਵਿੱਚ ਵਾਧਾ ਹੋਇਆ, ਸਟ੍ਰਿਕ ਰੂਲ ਬਣ ਗਏ। ਇਸ ਤਰੀਕੇ ਦੇ ਨਾਲ ਵੱਖ ਵੱਖ ਰਾਜਾਂ ਦੀ ਬਣਤਰ ਬਣੀ ਹੈ। ਮਹਾਰਾਜ ਨੇ ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ ਜੀਤ ਫਿਰੈਂ ਸਭ ਦੇਸ਼ ਦਿਸਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਵੀ ਭਾਵੇਂ ਸਾਰੇ ਦੇਸ਼ਾਂ ਨੂੰ, ਦਿਸ਼ਾਂਤਰਾਂ ਨੂੰ ਜਿੱਤ ਲਵੇ, ਬਾਜਤ ਢੋਲ ਮਿਰਦੰਗ ਨਗਾਰੇ। ਸਾਹਿਬ ਕਹਿੰਦੇ ਜਿੱਤ ਕੇ ਢੋਲ ਮਿਰਦੰਗ ਨਗਾਰੇ ਵਜਾਏ ਜਾਣ। ਮਿਰਦੰਗ ਉਹ ਤਬਲੇ ਦੇ ਵਰਗਾ ਹੁੰਦਾ ਹੈ, ਪਰ ਉਹ ਢੋਲਕੀ ਦੀ ਸ਼ੇਪ ਦੇ ਵਿੱਚ ਹੁੰਦਾ ਹੈ, ਕਿਉਂਕਿ ਇਹ ਸ਼ਕਤੀ ਦਾ ਪ੍ਰਦਰਸ਼ਨ ਕਰਨ ਵਾਸਤੇ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਲੜਾਈ ਲੜਨ ਵਾਸਤੇ ਜਾਂਦਾ ਸੀ, ਅੱਗੇ ਧੌਂਸੇ ਵੱਜਦੇ ਸਨ, ਨਗਾਰੇ ਵੱਜਦੇ ਸਨ, ਉਹ ਸ਼ਕਤੀ ਪ੍ਰਦਰਸ਼ਨ ਵਾਸਤੇ ਸੀ ਵੀ ਅਸੀਂ ਹੁਣ ਤੇਰੇ ਰਾਜ ਦੇ ਵਿੱਚ ਆ ਰਹੇ ਹਾਂ ਤੇਰੇ 'ਤੇ ਹਮਲਾ ਕਰਨ ਵਾਸਤੇ। ਫਿਰ ਉੱਥੇ ਧੌਂਸੇ ਨਗਾਰੇ ਵਜਾਏ ਜਾਂਦੇ ਸਨ, ਢੋਲ ਵਜਾਏ ਜਾਂਦੇ ਸਨ, ਉਹ ਇੱਕ ਸ਼ਕਤੀ ਪ੍ਰਦਰਸ਼ਨ ਸੀ। ਰਾਜਾ ਕਹਿੰਦਾ ਸੀ ਜਿੱਥੋਂ ਗੁਜ਼ਰਦਾ ਸੀ ਉਹਦੇ ਅੱਗੇ ਜਿਹੜੇ ਸਾਜ ਵੱਜਦੇ ਸਨ ਉਹਦੀ ਸ਼ਕਤੀ ਨੂੰ ਪ੍ਰਦਰਸ਼ਿਤ ਕਰਦੇ ਸਨ ਵੀ ਇਹ ਬੰਦਾ ਤਾਕਤਵਰ ਹੈ, ਅਤੇ ਲੋਕਾਂ ਨੂੰ ਸੁਣਾ ਕੇ ਲੰਘਦਾ ਪਿਆ ਹੈ ਵੀ ਮੈਂ ਰਾਜਾ ਹਾਂ, ਇਹ ਮੇਰੀ ਫੌਜ ਹੈ, ਆਹ ਮੈਂ ਸ਼ਕਤੀ ਦਾ ਪ੍ਰਦਰਸ਼ਨ ਕਰ ਰਿਹਾ ਹਾਂ। ਮਹਾਰਾਜ ਨੇ ਬਾਣੀ 'ਚ ਕਿਹਾ, ਕਹਿਣ ਲੱਗੇ ਬਾਜਤ ਢੋਲ ਮਿਰਦੰਗ ਨਗਾਰੇ, ਅਤੇ ਅਗਲਾ ਬਚਨ ਕੀਤਾ, ਕਹਿਣ ਲੱਗੇ ਗੁੰਜਤ ਗੂੜ ਗਜਾਨ ਕੇ ਸੁੰਦਰ ਹਿੰਸਤ ਹੈ ਹਾਏ ਰਾਜ ਹਜ਼ਾਰੇ। ਸਾਹਿਬ ਕਹਿੰਦੇ ਭਾਵੇਂ ਬੜੇ ਸੋਹਣੇ ਹਾਥੀ ਹੋਣ, ਗਰਜਦੇ ਹੋਣ, ਬੜੇ ਸੋਹਣੇ ਘੋੜੇ ਹੋਣ, ਭੂਤ ਭਵਿੱਖ ਭਵਾਨ ਕੇ ਪੂਪਤ ਕੌਣ ਗਨੇ ਨਹੀਂ ਜਾਤ ਵਿਚਾਰੇ। ਸਾਹਿਬ ਕਹਿੰਦੇ ਭੂਤ ਕਾਲ ਵਿੱਚ, ਭਵਿੱਖ ਦੇ ਵਿੱਚ ਅਤੇ ਵਰਤਮਾਨ ਦੇ ਵਿੱਚ ਇੱਦਾਂ ਦੇ ਕਈ ਰਾਜੇ ਹੋਏ ਨੇ, ਹੋਣਗੇ ਅਤੇ ਹੈਨ, ਕੌਣ ਗਨੇ ਨਹੀਂ ਜਾਤ ਵਿਚਾਰੇ, ਗਿਣਿਆ ਨਹੀਂ ਜਾ ਸਕਦਾ। ਪਰ ਸਾਹਿਬ ਨੇ ਅੰਤ ਵਿੱਚ ਨਿਰਣਾ ਦਿੱਤਾ, ਕਹਿਣ ਲੱਗੇ ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਦਾਰੇ। ਭਾਵੇਂ ਬੜੇ ਦੇਸ਼ ਜਿੱਤ ਲਏ, ਮਿਰਦੰਗ ਵੱਜਦੀ ਪਈ, ਨਗਾਰੇ ਵੱਜਦੇ ਪਏ ਨੇ, ਬੜੇ ਸੋਹਣੇ ਘੋੜੇ ਨੇ, ਹਾਥੀ ਨੇ। ਮਹਾਰਾਜ ਕਹਿੰਦੇ ਪਤਾ ਨਹੀਂ ਇਸ ਤਰ੍ਹਾਂ ਦੇ ਕਿੰਨੇ ਕੁ ਰਾਜੇ ਨੇ, ਪਰ ਜੇ ਰੱਬ ਦਾ ਨਾਮ ਨਹੀਂ ਜਪਿਆ, ਪਰਮੇਸ਼ਰ ਦੇ ਨਾਮ ਜਪਣ ਤੋਂ ਬਿਨਾਂ ਸਾਰੇ ਹੀ ਮੌਤ ਦੇ ਘਰ ਨੂੰ ਜਾਣਗੇ, ਸਾਰੇ ਹੀ ਪਰਮੇਸ਼ਰ ਦੇ ਘਰ ਨੂੰ ਚਲੇ ਜਾਣਗੇ। ਹੁਣ ਜਿਸ ਵਕਤ ਰਾਜ ਬਣਤਰ ਬਣੀ ਹੈ, ਵੱਖ ਵੱਖ ਦੇਸ਼ਾਂ ਦੀਆਂ ਹੱਦਾਂ ਬਣ ਗਈਆਂ, ਪਰ ਹਮਲਾ ਤਾਂ ਵੀ ਨਹੀਂ ਰੁਕਿਆ, ਬਾਰਡਰ ਤਾਂ ਬਣਾਇਆ ਗਿਆ ਵੀ ਇੱਕ ਦੂਸਰੇ ਦੀ ਸੀਮਾ ਦੇ ਵਿੱਚ ਦਖਲ ਨਾ ਦਿੱਤਾ ਜਾਏ, ਪਰ ਤਾਂ ਵੀ ਹਮਲੇ ਹੁੰਦੇ ਰਹੇ ਔਰ ਅੱਜ ਤੱਕ ਹੋ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਬਚਨ ਨੇ, ਸਾਹਿਬ ਕਹਿੰਦੇ ਕਰ ਕਰ ਪਾਪ ਦਰਬ ਕੀਆ ਵਰਤਨ ਕੈ ਤਾਈ, ਪਾਪ ਕਰਕੇ ਪੈਸਾ ਇਕੱਠਾ ਕੀਤਾ ਹੈ। ਜ਼ੁਲਮ ਕਰਕੇ ਗਲਤ ਕੰਮਾਂ ਦੇ ਨਾਲ ਮਹਾਰਾਜ ਕਹਿੰਦੇ ਪੈਸਾ ਇਕੱਠਾ ਕੀਤਾ, ਮਾਟੀ ਸਿਉਂ ਮਾਟੀ ਰਲੀ ਨਾਂਗਾ ਉੱਠ ਜਾਈ। ਪਰ ਸਾਹਿਬ ਕਹਿੰਦੇ ਜਦੋਂ ਮੌਤ ਹੋਣੀ ਹੈ, ਇਸ ਸਰੀਰ ਨੇ ਮਿੱਟੀ ਹੋ ਜਾਣਾ ਅਤੇ ਮਿੱਟੀ ਦੇ ਵਿੱਚ ਮਿਲ ਜਾਣਾ ਹੈ, ਨਗਨ ਹੀ ਇਸ ਦੁਨੀਆ ਤੋਂ ਜਾਵੇਗਾ। ਹੁਣ ਸਤਿਗੁਰਾਂ ਨੇ ਕਿਰਪਾ ਕੀਤੀ, ਕਹਿਣ ਲੱਗੇ ਸਭ ਕੁਝ ਦੇਸ਼ਾਂ ਨੂੰ ਜਿੱਤਿਆ, ਮਕਸਦ ਸੀ ਵੀ ਵੱਧ ਤੋਂ ਵੱਧ ਰਾਜ ਭਾਗ ਮੇਰੇ ਕੋਲ ਹੋਵੇ,
ਜਾਇਦਾਦ ਹੋਵੇ, ਪੈਸਾ ਹੋਵੇ, ਆਰਾਮ ਕਰਾਂਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਸ ਗੱਲ ਨੂੰ, ਵਿਚਾਰ ਨੂੰ ਖੋਲ੍ਹਿਆ ਹੈ। ਹੁਣ ਜਿਹੜਾ ਪੈਸਾ ਹੈ, ਆਪਾਂ ਵੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਜ਼ਿੰਦਗੀ ਦੇ ਗੁਜ਼ਰਾਨ ਵਾਸਤੇ ਬੜਾ ਜ਼ਰੂਰੀ ਹੈ, ਪਰ ਜਦੋਂ ਆਪਾਂ ਪੈਸੇ ਨੂੰ ਪ੍ਰਾਪਤ ਕਰਦੇ ਹਾਂ ਅਤੇ ਖਰਚ ਕਰਦੇ ਹਾਂ, ਪੈਸੇ ਦੀ ਪਰਿਭਾਸ਼ਾ ਬਦਲ ਜਾਂਦੀ ਹੈ। ਉਹ ਕਿੱਦਾਂ? ਜਿਹੜਾ ਪੈਸਾ ਆਪਾਂ ਗੁਰਦੁਆਰੇ ਦੇ ਰਹੇ ਹਾਂ ਉਹਨੂੰ ਭੇਟਾ ਕਿਹਾ ਜਾਂਦਾ ਹੈ, ਡੋਨੇਸ਼ਨ ਕਿਹਾ ਜਾਂਦਾ। ਪਰ ਜਦੋਂ ਆਪਾਂ ਉਹ ਪੈਸਾ ਕਿਤੇ ਸਕੂਲ ਦਿੰਦੇ ਹਾਂ, ਉਹ ਫੀਸ ਉਹਨੂੰ ਬੋਲਿਆ ਜਾਂਦਾ ਹੈ। ਉਹੀ ਪੈਸਾ ਜੇ ਕੋਰਟ ਵਿੱਚ ਭਰਿਆ ਜਾਏਗਾ, ਉਹਨੂੰ ਫਾਈਨ ਬੋਲਿਆ ਜਾਏਗਾ। ਉਹੀ ਪੈਸਾ ਕਿਸੇ ਤੋਂ ਗਲਤ ਰੂਪ ਦੇ ਵਿੱਚ ਕੰਮ ਕਰਵਾਉਣ ਲਈ ਦਿੱਤਾ ਜਾਏਗਾ, ਉਹਨੂੰ ਰਿਸ਼ਵਤ ਬੋਲਿਆ ਜਾਏਗਾ। ਉਹੀ ਪੈਸਾ ਸਰਕਾਰ ਨੂੰ ਦਿੱਤਾ ਜਾਏਗਾ, ਉਹਨੂੰ ਟੈਕਸ ਬੋਲਿਆ ਜਾਏਗਾ। ਅਤੇ ਉਹੀ ਪੈਸਾ ਜੇਕਰ ਆਪਾਂ ਬੈਂਕ ਤੋਂ ਲੈਂਦੇ ਹਾਂ, ਉਹਨੂੰ ਲੋਨ ਬੋਲਿਆ ਜਾਏਗਾ। ਹੁਣ ਹੈ ਪੈਸਾ, ਪੈਸੇ ਦੀ ਪਰਿਭਾਸ਼ਾ ਬਦਲ ਗਈ। ਸਕੂਲ ਵਿੱਚ ਦਿੱਤਾ ਫੀਸ ਹੈ, ਜਦੋਂ ਆਪਾਂ ਮਹੀਨੇ ਬਾਅਦ ਪ੍ਰਾਪਤ ਕੀਤਾ ਉਹ ਸਾਡੀ ਸੈਲਰੀ ਹੈ। ਬੱਚਿਆਂ ਨੂੰ ਦਿੱਤਾ ਉਹ ਭੱਤਾ ਹੈ। ਜਦੋਂ ਆਪਾਂ ਧਾਰਮਿਕ ਸਥਾਨ 'ਤੇ ਦਿੱਤਾ ਉਹ ਭੇਟਾ ਹੈ, ਡੋਨੇਸ਼ਨ ਹੈ। ਪਰ ਜਦੋਂ ਆਪਾਂ ਕਿਸੇ ਨੂੰ ਮਦਦ ਵਾਸਤੇ ਦਿੱਤਾ ਉਹ ਮਦਦ ਹੈ। ਹੁਣ ਜਦੋਂ ਪੈਸੇ ਨੂੰ ਪ੍ਰਾਪਤ ਕੀਤਾ ਅਤੇ ਖਰਚਿਆ, ਇਹਦੀ ਪਰਿਭਾਸ਼ਾ ਬਦਲ ਗਈ। ਉਹ ਰਿਸ਼ਵਤ ਵੀ ਹੋ ਸਕਦਾ ਹੈ ਅਤੇ ਉਹ ਕਮਾਈ ਵੀ ਹੋ ਸਕਦੀ ਹੈ, ਸੈਲਰੀ ਵੀ ਹੋ ਸਕਦੀ ਹੈ। ਸੋ ਪੈਸੇ ਦੀ ਪਰਿਭਾਸ਼ਾ ਚੇਂਜ ਹੋ ਗਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦੱਸਿਆ ਵੀ ਪ੍ਰਾਪਤੀ ਕਿਵੇਂ ਕਰਨੀ ਹੈ। ਕਾਲ ਕਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਭਾਈ ਗੁਰਦਾਸ ਕਹਿੰਦੇ ਨੇ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਸੋ ਧਰਮ ਦੀ ਕਿਰਤ ਦੇ ਨਾਲ ਪੈਸੇ ਦੀ ਪ੍ਰਾਪਤੀ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹ ਜ਼ਿਕਰ ਕੀਤਾ ਹੈ, ਕਿਰਤ ਵਿਰਤ ਕਰ ਧਰਮ ਦੀ। ਜਿਹੜਾ ਪੈਸਾ ਆਪਾਂ ਗਲਤ ਤਰੀਕੇ ਨਾਲ ਪ੍ਰਾਪਤ ਕਰਦੇ ਹਾਂ, ਉਹ ਗਲਤ ਰੂਪ ਦੇ ਵਿੱਚ ਖਰਚਿਆ ਜਾਂਦਾ ਹੈ। ਜਿਹੜੀ ਚੀਜ਼ ਗਲਤ ਰੂਪ ਦੇ ਵਿੱਚ ਆਈ ਉਹ ਸਾਡੇ ਕੋਲ ਠਹਿਰ ਨਹੀਂ ਸਕੇਗੀ। ਜੇ ਸਾਡੇ ਕੋਲ ਕਾਲਾ ਧਨ ਹੈ, ਅਸੀਂ ਆਏ ਗੁਰਦੁਆਰੇ, ਸੋਚਿਆ ਵੀ ਗੋਲਕ 'ਚ ਪਾ ਕੇ ਡੋਨੇਸ਼ਨ ਦੇ ਕੇ ਜੇ ਮੈਂ 10,000 ਦੀ ਰਿਸ਼ਵਤ ਲਈ ਹੈ ਅਤੇ 1,000 ਮੈਂ ਸੋਚਿਆ ਗੁਰਦੁਆਰੇ ਦੇ ਦੇਵਾਂ, ਮੇਰਾ 9,000 ਜਿਹੜਾ ਹੈ ਉਹ ਵਾਈਟ ਹੋ ਜਾਏਗਾ। ਹੁਣ ਗੁਰੂ ਦੇ ਕੋਲ ਜਦੋਂ ਆਏਗਾ ਪੈਸਾ ਤਾਂ ਗੁਰੂ ਕਹੇਗਾ ਵੀ ਇਹ ਬੇਈਮਾਨੀ ਦਾ ਹੈ, ਇਹ ਗਰੀਬ ਦਾ ਖੂਨ ਪੀ ਕੇ ਆਇਆ ਹੈ। ਗੁਰੂ ਪ੍ਰਵਾਨ ਨਹੀਂ ਕਰੇਗਾ, ਕਿਉਂਕਿ ਗੁਰੂ ਕਹਿੰਦਾ ਹੈ ਘਾਲ ਕਾਏ ਕਿ ਛੱਤੋਂ ਦੇ, ਕਿਰਤ ਵਿਰਤ ਕਰ ਧਰਮ ਦੀ। ਇਹ ਧਰਮ ਦੀ ਕਿਰਤ ਨਹੀਂ ਹੈਗੀ, ਇਹ ਬੇਈਮਾਨੀ ਦੀ ਕਿਰਤ ਹੈ। ਹਾਂ, ਉਹ ਗੋਲਕ ਦੇ ਵਿੱਚ ਪਾ ਦੇਵਾਂਗੇ, ਸਾਨੂੰ ਕੋਈ ਨਹੀਂ ਰੋਕੇਗਾ, ਕੋਈ ਕਮੇਟੀ ਵਾਲਾ ਨਹੀਂ ਰੋਕੇਗਾ, ਨਾ ਲੋਕ ਰੋਕਣਗੇ, ਪਰ ਗੁਰੂ ਨੂੰ ਪਤਾ ਹੈ ਵੀ ਇਹ ਧਰਮ ਦੀ ਕਿਰਤ ਨਹੀਂ ਹੈਗੀ, ਧਰਮ ਦੀ ਕਿਰਤ ਦਾ ਪੈਸਾ ਨਹੀਂ ਹੈਗਾ, ਉਹ ਫਿਰ ਵਾਈਟ ਨਹੀਂ ਹੋ ਸਕਦਾ। ਹਾਂ, ਆਪਣੇ ਆਪ ਨੂੰ ਸਕੂਨ ਮਿਲ ਜਾਏਗਾ ਵੀ ਮੈਂ ਦੇ ਦਿੱਤੇ ਨੇ, ਆਪਣੇ ਆਪ ਨੂੰ ਦਲਾਸਾ ਜਿਹਾ ਮਿਲ ਜਾਏਗਾ, ਪਰ ਉਹ ਧਰਮ ਦੀ ਕਿਰਤ ਨਹੀਂ ਹੋਏਗੀ, ਗੁਰੂ ਪ੍ਰਵਾਨ ਨਹੀਂ ਕਰੇਗਾ। ਕਈ ਦਫ਼ਾ ਕਿਹਾ ਜਾਂਦਾ ਵੀ ਸਾਡੀ ਕਮਾਈ ਵਿੱਚ ਵਾਧਾ ਨਹੀਂ ਹੁੰਦਾ। ਜਿਹੜੀ ਸਹੀ ਕਮਾਈ ਹੈ ਉਹ ਪ੍ਰਫੁੱਲਤ ਹੁੰਦੀ ਹੈ। ਉਹ ਕਿੱਦਾਂ? ਧਰਤੀ ਦੇ ਵਿੱਚ ਬੀਜ ਬੋਇਆ ਜਾਂਦਾ ਹੈ, ਜਿਹੜੇ ਬੀਜ ਟੁੱਟੇ ਹੁੰਦੇ ਨੇ, ਜਿਹੜੇ ਬੀਜ ਟੁੱਟ ਜਾਂਦੇ ਨੇ ਉਹ ਕਦੇ ਪ੍ਰਫੁੱਲਤ ਨਹੀਂ ਹੁੰਦੇ। ਧਰਤੀ ਦੇ ਵਿੱਚ ਉਹੀ ਬੀਜ ਫੁੱਲੇਗਾ ਜਿਹੜਾ ਸਾਬਤ ਹੈ, ਪੂਰਾ ਹੈ। ਆਪਾਂ ਵੇਖਦੇ ਹਾਂ ਕਣਕ ਬੀਜੀ ਜਾਂਦੀ, ਅਤੇ ਜਿਹੜੇ ਕਣਕ ਦੇ ਦਾਣੇ ਟੁੱਟੇ ਹੁੰਦੇ ਨੇ ਉਹ ਧਰਤੀ ਦੇ ਵਿੱਚ ਉੱਗਦੇ ਨਹੀਂ ਹੈ। ਵੀ ਉਹ ਬੀਜ ਪਤ ਲੈ ਗਏ, ਅਬ ਕਿਉਂ ਉਗਵੇ ਦਾਲ। ਜਿਹੜਾ ਵੀ ਬੀਜ ਟੁੱਟਾ ਹੋਏਗਾ, ਇਨਕੰਪਲੀਟ ਹੋਏਗਾ, ਉਹ ਕਦੇ ਵੀ ਉੱਗੇਗਾ ਨਹੀਂ। ਇਸੇ ਹੀ ਤਰ੍ਹਾਂ ਜਿਹੜੀ ਕਮਾਈ ਅਧੂਰੀ ਹੈ ਉਹ ਕਦੇ ਪ੍ਰਫੁੱਲਤ ਹੋ ਹੀ ਨਹੀਂ ਸਕਦੀ। ਜੀਵਨ ਇੱਕ ਖੇਤ ਦੀ ਤਰ੍ਹਾਂ ਹੈ, ਬਾਣੀ ਨੇ ਕਿਹਾ ਕਰਮਾ ਸੰਦੜਾ ਖੇਤ, ਇੱਕ ਖੇਤ ਦੀ ਤਰ੍ਹਾਂ ਹੈ। ਅਤੇ ਆਪਾਂ ਜੇ ਇਨਕੰਪਲੀਟ ਜਿਹੜੇ ਅਧੂਰੇ ਬੀਜ ਬੀਜਦੇ ਪਏ ਹਾਂ, ਗਲਤ ਤਰੀਕੇ ਦੇ ਨਾਲ ਪੈਸੇ ਦੀ ਪ੍ਰਾਪਤੀ ਕਰਕੇ ਜਿਹੜੇ ਬੀਜ ਬੀਜੇ ਜਾ ਰਹੇ ਨੇ, ਉਹ ਕਮਾਈ ਕਦੇ ਪ੍ਰਫੁੱਲਤ ਨਹੀਂ ਹੋਏਗੀ। ਹਾਂ, ਕਮਾਈ ਕਿਹੜੀ ਪ੍ਰਫੁੱਲਤ ਹੋਏਗੀ? ਜਿਹੜੇ ਬੀਜ ਪੂਰੇ ਨੇ। ਇਸੇ ਤਰ੍ਹਾਂ ਜਿਹੜੀ ਕਮਾਈ ਸੰਪੂਰਨ ਹੈ, ਸ਼ੁੱਧ ਹੈ, ਧਰਮ ਦੀ ਕਿਰਤ ਹੈ, ਉਹ ਪ੍ਰਫੁੱਲਤ ਹੋਏਗੀ। ਅਤੇ ਧਰਤੀ ਦੇ ਵਿੱਚ ਇੱਕ ਰੱਬ ਨੇ ਬੜਾ ਵੱਡਾ ਗੁਣ ਪਾਇਆ। ਧਰਤੀ ਦਾ ਕਿਹੜਾ ਗੁਣ? ਵੀ ਜਿਹੜਾ ਬੀਜ ਬੀਜਦੇ ਹਾਂ ਉਹ ਕਈ ਗੁਣਾ ਵੱਧ ਕੇ ਬਾਹਰ ਨੂੰ ਨਿਕਲਦਾ ਹੈ। ਕਣਕ ਦਾ ਇੱਕ ਦਾਣਾ ਬੀਜਿਆ, ਉਹਨੂੰ ਬੂਟਾ ਲੱਗਿਆ ਅਤੇ ਉਹਦੇ ਵਿੱਚ 20-25-30 ਦਾਣੇ ਹੋਣਗੇ। ਬੀਜਿਆ ਇੱਕ, ਪਰ ਸਾਨੂੰ 30 ਗੁਣਾ ਵੱਧ ਮਿਲਿਆ।
ਸਰੀਰ ਕਰਮਾਂ ਦਾ ਖੇਤ ਹੈ ਅਤੇ ਜਦੋਂ ਆਪਾਂ ਕਰਮ ਕਰਦੇ ਹਾਂ, ਜੇ ਧਰਮ ਦੀ ਕਿਰਤ ਕੀਤੀ, ਦਸਵੰਧ ਦਿੱਤਾ, ਲੋਕਾਂ ਦਾ ਭਲਾ ਕੀਤਾ, ਮਦਦ ਕੀਤੀ, ਤਾਂ ਉਹਨੇ ਫਿਰ 10 ਗੁਣਾ ਵਧਣਾ ਹੈ, ਪ੍ਰਫੁੱਲਤ ਹੋਣਾ ਹੈ। ਸੋ ਧਰਮ ਦੀ ਕਿਰਤ ਪ੍ਰਫੁੱਲਤ ਹੋਏਗੀ ਅਤੇ ਜਿਹੜੀ ਗਲਤ ਕਿਰਤ ਹੈ, ਗਲਤ ਕਮਾਈ ਹੈ, ਉਹ ਪ੍ਰਫੁੱਲਤ ਨਹੀਂ ਹੋ ਸਕਦੀ। ਹਾਂ, ਕੁਝ ਸਮੇਂ ਵਾਸਤੇ ਹੋ ਸਕਦਾ ਸਾਡੇ ਕੋਲ ਅੰਬਾਰ ਲੱਗੇ ਰਹਿਣ, ਲਹਿਰਾਂ ਬਹਿਰਾਂ ਲੱਗੀਆਂ ਰਹਿਣ, ਪਰ ਅੰਤ ਦਾ ਜਿਹੜਾ ਨਤੀਜਾ ਹੈ ਉਹ ਮਾੜਾ ਹੀ ਹੋਏਗਾ। ਗੁਰੂ ਕਲਗੀ ਤਰਪਾਤਸ਼ਾਹ ਨੇ ਕਿਹਾ, ਕਹਿਣ ਲੱਗੇ, ਜੀਤ ਫਿਰੈ ਸਭ ਦੇਸ਼ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਰਾਜੇ ਮਹਾਰਾਜਿਆਂ ਨੇ ਦੇਸ਼ਾਂ 'ਤੇ ਹਮਲਾ ਕੀਤਾ, ਉਹਨਾਂ ਨੂੰ ਜਿੱਤ ਲਿਆ, ਦੌਲਤ ਇਕੱਠੀ ਕਰ ਲਈ ਹੈ, ਪਰ ਸਤਿਗੁਰੂ ਕਹਿੰਦੇ ਨੇ ਰੱਬ ਦੇ ਨਾਮ ਤੋਂ ਬਿਨਾਂ ਅੰਤਲੇ ਸਮੇਂ ਜਮਾਂ ਦੇ ਘਰ ਨੂੰ ਜਾਣਗੇ। ਸਾਹਿਬ ਨੇ ਇੱਥੇ ਜਿਹੜਾ ਬਚਨ ਕੀਤਾ, ਕਹਿਣ ਲੱਗੇ, ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰ। ਇਹ ਸੱਚਾਈ ਹੈ, ਜੀਵਨ ਦੀ ਸੱਚਾਈ ਹੈ, ਅੰਤ ਕੋ ਅੰਤ ਕੇ ਧਾਮ ਸਿਧਾਰ। ਇੱਕ ਦਿਨ 'ਤੇ ਜਾਣਾ ਪਏਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ, ਜਗ ਜੀਵਨ ਐਸਾ ਸੁਪਨੇ ਜੈਸਾ, ਜਗ ਜੀਵਨ ਸੁਪਨ ਸਮਾਨ। ਜ਼ਿੰਦਗੀ ਇੱਕ ਸੁਪਨੇ ਦੀ ਤਰ੍ਹਾਂ ਹੈ। ਇੱਕ ਨਿੱਕੀ ਜਿਹੀ ਘਟਨਾ ਦਾ ਜ਼ਿਕਰ ਕਰਾਂ। ਇੱਕ ਫਕੀਰ ਸੁੱਤਾ ਪਿਆ ਸੀ ਅਤੇ ਜਦੋਂ ਸੁੱਤਾ ਪਿਆ ਹੈ, ਅਚਾਨਕ ਉੱਠਿਆ ਅਤੇ ਬੜਾ ਪਰੇਸ਼ਾਨ ਹੈ, ਤਰਬ ਕੇ ਉੱਠਿਆ, ਬੜਾ ਪਰੇਸ਼ਾਨ। ਉਹਦੇ ਚੇਲਿਆਂ ਨੇ ਪੁੱਛਣਾ ਕੀਤਾ ਵੀ ਤੁਸੀਂ ਪਰੇਸ਼ਾਨ ਕਿਉਂ ਹੋ? ਉਹ ਕਹਿਣ ਲੱਗਾ, ਮੈਨੂੰ ਇੱਕ ਸੁਪਨਾ ਆਇਆ ਹੈ। ਉਹ ਕਹਿਣ ਲੱਗਾ ਵੀ ਸੁਪਨਾ ਆਇਆ ਹੈ, ਸੁਪਨੇ ਦੇ ਕਰਕੇ ਪਰੇਸ਼ਾਨ ਹਾਂ। ਉਹਦੇ ਚੇਲੇ ਕਹਿਣ ਲੱਗੇ ਵੀ ਜਿਹੜਾ ਸੁਪਨਾ ਝੂਠਾ ਹੁੰਦਾ ਹੈ, ਪਰੇਸ਼ਾਨ ਨਾ ਹੋ, ਜੋ ਸੁਪਨੇ ਦੇ ਵਿੱਚ ਤੁਸਾਂ ਨੇ ਵੇਖਿਆ ਉਹ ਸਭ ਕੁਝ ਝੂਠ ਹੈ, ਮਿੱਥਿਆ ਹੈ, ਉਹ ਅਸਲੀਅਤ ਨਹੀਂ ਹੈਗੀ। ਪਰ ਉਹ ਕਹਿਣ ਲੱਗਾ, ਮੈਂ ਪਰੇਸ਼ਾਨ ਹਾਂ। ਚੇਲਿਆਂ ਨੇ ਪੁੱਛਣਾ ਕੀਤਾ, ਕਿੱਦਾਂ ਪਰੇਸ਼ਾਨ? ਕਹਿਣ ਲੱਗਾ, ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਮੈਂ ਤਿੱਤਲੀ ਹਾਂ ਅਤੇ ਮੈਂ ਉੱਡਦਾ ਪਿਆਂ, ਵੱਖ ਵੱਖ ਬਾਗਾਂ ਵਿੱਚ ਜਾ ਰਿਹਾ, ਫੁੱਲਾਂ 'ਤੇ ਬਹਿਨਾ ਹਾਂ, ਉਡਾਰੀਆਂ ਮਾਰਦਾ ਪਿਆਂ ਅਸਮਾਨ ਦੇ ਵਿੱਚ, ਸੁਪਨੇ ਦੇ ਵਿੱਚ ਮੈਂ ਤਿੱਤਲੀ ਬਣਿਆ ਹਾਂ ਅਤੇ ਬੜਾ ਆਨੰਦ ਆ ਰਿਹਾ ਹੈ। ਕਦੀ ਕਿਹੜੇ ਬੂਟੇ 'ਤੇ ਬਹਿਨਾ, ਕਦੀ ਕਿਹੜੇ ਫੁੱਲ 'ਤੇ ਬਹਿਨਾ, ਕਦੀ ਕਿਹੜੇ ਫੁੱਲ 'ਤੇ ਬਹਿਨਾ, ਬੜਾ ਆਨੰਦ ਆ ਰਿਹਾ ਉੱਡਣ ਦੇ ਵਿੱਚ। ਸੁਪਨੇ ਦੇ ਵਿੱਚ ਜਦੋਂ ਮੈਨੂੰ ਬਿਲਕੁਲ ਪ੍ਰਤੀਤ ਨਹੀਂ ਹੋਇਆ ਮੈਂ ਇੱਕ ਇਨਸਾਨ ਹਾਂ, ਇੱਕ ਫਕੀਰ ਹਾਂ, ਮੈਨੂੰ ਭੋਰਾ ਵੀ ਪ੍ਰਤੀਤ ਨਹੀਂ ਹੋਇਆ, ਜਦੋਂ ਮੈਂ ਤਿੱਤਲੀ ਸਾਂ, 1% ਵੀ ਸ਼ੱਕ ਜਾ ਨਹੀਂ ਪਿਆ ਮੈਨੂੰ ਆਪਣੇ 'ਤੇ ਵੀ ਮੈਂ ਇੱਕ ਇਨਸਾਨ ਹਾਂ, ਸੁਪਨਾ ਵੇਖਦਾ ਪਿਆ ਹਾਂ, ਮੈਂ ਤਿੱਤਲੀ ਨਹੀਂ। 1% ਵੀ ਸ਼ੱਕ ਨਹੀਂ ਪਿਆ, ਬਿਲਕੁਲ 100%, ਜਿੱਦਾਂ ਹੁਣ ਆਪਾਂ ਗੱਲਾਂ ਬਾਤਾਂ ਕਰਦੇ ਪਏ ਇੱਦਾਂ ਪ੍ਰਤੀਤ ਹੋ ਰਿਹਾ ਸੀ। ਪਰ ਕਹਿਣ ਲੱਗਾ, ਹੁਣ ਸੁਪਨਾ ਖੁੱਲ੍ਹ ਗਿਆ, ਹੁਣ ਮੈਨੂੰ ਪਤਾ ਲੱਗਿਆ ਵੀ ਉਹ ਸੁਪਨਾ ਸੀ। ਮੈਂ ਪਰੇਸ਼ਾਨ ਇਸ ਕਰਕੇ ਹੋਇਆ, ਕਹਿਣ ਲੱਗਾ ਵੀ ਜਿਸ ਤਰ੍ਹਾਂ ਮੈਂ ਇਨਸਾਨ ਸਾਂ ਅਤੇ ਸੁਪਨਾ ਵੇਖਦਾ ਪਿਆ ਸੀ, ਸੁਪਨੇ ਦੇ ਵਿੱਚ ਮੈਂ ਤਿੱਤਲੀ ਬਣ ਗਿਆ, ਤਿੱਤਲੀ ਬਣ ਕੇ ਮੈਨੂੰ 1% ਵੀ ਸ਼ੱਕ ਨਹੀਂ ਹੋਇਆ ਵੀ ਮੈਂ ਇਨਸਾਨ ਸੀ। ਪਰ ਕਹਿਣ ਲੱਗਾ, ਇਸ ਗੱਲ 'ਤੇ ਹੁਣ ਪਰੇਸ਼ਾਨ ਹੋ ਰਿਹਾ ਹਾਂ, ਕਿਤੇ ਮੈਂ ਤਿੱਤਲੀ ਹੋਵਾਂ, ਕਿਤੇ ਤਿੱਤਲੀ ਸੁਪਨਾ 'ਤੇ ਨਹੀਂ ਵੇਖਦੀ ਪਈ ਵੀ ਮੈਂ ਇਨਸਾਨ ਹਾਂ। ਇਸ ਗੱਲ ਤੋਂ ਪਰੇਸ਼ਾਨ ਹੋ ਗਿਆ ਵੀ ਹੁਣ ਮੈਂ ਇਨਸਾਨ ਹਾਂ ਅਤੇ ਕਿਤੇ ਤਿੱਤਲੀ ਸੁਪਨਾ ਵੇਖਦੀ ਹੋਏ, ਮੇਰਾ ਅਸਲੀ ਰੂਪ ਤਿੱਤਲੀ ਹੋਵੇ, ਪਰ ਤਿੱਤਲੀ ਸੁੱਤੀ ਹੈ ਅਤੇ ਉਹ ਸੁੱਤੀ ਹੋਈ ਤਿੱਤਲੀ ਫਕੀਰ ਬਣ ਗਈ, ਇਨਸਾਨ ਬਣ ਗਈ ਹੈ, ਤਾਂ ਮੈਂ ਪਰੇਸ਼ਾਨ ਬੈਠਾ ਵੀ ਮੈਂ ਹੈ ਕੌਣ ਹਾਂ, ਮੇਰਾ ਅਸਲੀ ਰੂਪ ਕੀ ਹੈ, ਕੌਣ ਹਾਂ ਮੈਂ, ਇਸ ਗੱਲ ਤੋਂ ਮੈਂ ਪਰੇਸ਼ਾਨ ਹਾਂ। ਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ 2 ਤਰ੍ਹਾਂ ਦੇ ਸੁਪਨੇ ਦੀ ਗੱਲ ਕੀਤੀ। ਇੱਕ ਹੈ ਖੁੱਲ੍ਹੀ ਅੱਖ ਵਾਲਾ ਸੁਪਨਾ, ਜੋ ਖੁੱਲ੍ਹੀ ਅੱਖ ਨਾਲ ਵੇਖਦੇ ਹਾਂ, ਇਹ ਜੀਵਨ ਵੀ ਸੁਪਨਾ ਹੈ। ਇੱਕ ਹੈ ਬੰਦ ਅੱਖ ਵਾਲਾ ਸੁਪਨਾ, ਜਿਹੜਾ ਰਾਤ ਨੂੰ ਵੇਖਦੇ ਹਾਂ। ਬੰਦ ਅੱਖ ਵਾਲਾ ਸੁਪਨਾ ਸਾਨੂੰ ਉਦੋਂ ਪਤਾ ਚੱਲਦਾ ਜਦੋਂ ਸਾਡੀਆਂ ਅੱਖਾਂ ਖੁੱਲ੍ਹਦੀਆਂ ਨੇ, ਅਤੇ ਜ਼ਿੰਦਗੀ ਦੇ ਸੁਪਨੇ ਦਾ ਉਦੋਂ ਪਤਾ ਚੱਲੇਗਾ ਜਦੋਂ ਅੱਖਾਂ ਹਮੇਸ਼ਾ ਵਾਸਤੇ ਬੰਦ ਹੋ ਜਾਣਗੀਆਂ, ਜਦੋਂ ਇਹ ਅੱਖਾਂ ਸਦਾ ਵਾਸਤੇ ਬੰਦ ਹੋ ਜਾਣਗੀਆਂ। ਸੋ ਬਾਣੀ ਨੇ ਕਿਹਾ, ਜਿਉਂ ਸੁਪਨਾ ਅਰ ਭੇਖਣਾ, ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਇਨਸਾਨ ਦਾ ਅਸਲੀ ਰੂਪ ਕੀ ਹੈ? ਜਦੋਂ ਬਚਪਨ ਦੇ ਵਿੱਚ ਹੁੰਦਾ ਉਦੋਂ ਕਹਿੰਦਾ ਮੈਂ ਬੱਚਾ ਹਾਂ, ਪਰ ਜਦੋਂ ਉਹ ਜਵਾਨ ਹੋਇਆ ਉਦੋਂ ਵੀ ਕਹਿੰਦਾ ਵੀ ਮੈਂ, ਉਦੋਂ ਕਹਿੰਦਾ ਹੈ ਮੈਂ ਜਵਾਨ ਹਾਂ। ਹੁਣ ਪਹਿਲਾਂ ਬੱਚਾ ਸੀ, ਮੁੜ ਕੇ ਜਵਾਨ ਹੋ ਗਿਆ, ਫਿਰ ਜਦੋਂ ਬਜ਼ੁਰਗ ਹੋ ਗਿਆ ਫਿਰ ਕਹਿੰਦਾ ਮੈਂ ਬਜ਼ੁਰਗ ਹਾਂ,
ਹੁਣ ਜਿਹੜੀ ਚੀਜ਼ ਅੰਦਰ ਸਰੀਰ ਬੱਚਾ ਸੀ, ਸਰੀਰ ਜਵਾਨ ਹੋਇਆ ਹੈ, ਸਰੀਰ ਬਜ਼ੁਰਗ ਹੋਇਆ, ਪਰ ਜਿਹੜਾ ਸਰੀਰ ਦੇ ਅੰਦਰ ਹੈ ਉਹ ਨਾ ਤਾਂ ਬਜ਼ੁਰਗ ਸੀ, ਨਾ ਉਹ ਜਵਾਨ ਸੀ ਅਤੇ ਨਾ ਉਹ ਬੱਚਾ ਸੀ। ਸਰੀਰ ਵੱਡਾ ਹੋਇਆ ਹੈ ਪਰ ਜੋ ਉਹਦੇ ਅੰਦਰ ਸੀ, ਜਿਹੜੀ ਅੰਸ਼ ਇਹਦੇ ਅੰਦਰ ਸੀ, ਉਹ ਜਵਾਨੀ ਹੋਈ, ਉਹ ਬਚਪਨ ਦੇ ਵਿੱਚ ਨਹੀਂ ਸੀ, ਉਹ ਬਜ਼ੁਰਗ ਨਹੀਂ ਹੋਏਗੀ। ਸਰੀਰ ਵੱਡਾ ਛੋਟਾ ਹੋ ਰਿਹਾ ਹੈ ਪਰ ਜੋ ਅੰਦਰ ਰਾਮ ਕੀ ਅੰਸ਼ ਹੈ, ਜਿਹਨੂੰ ਬਾਣੀ ਨੇ ਕਿਹਾ ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮਨਸ। ਬੰਦੇ ਦਾ ਅਸਲੀ ਰੂਪ ਸਰੀਰ ਨਹੀਂ ਹੈਗਾ, ਜੋ ਇਹਦੇ ਅੰਦਰ ਜੋਤ ਹੈ, ਰਾਮ ਦੀ ਅੰਸ਼ ਹੈ, ਉਹ ਸਾਡਾ ਅਸਲੀ ਰੂਪ ਹੈ। ਗੁਰੂ ਕਲਗੀ ਧਰ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਵੀ ਪਤਾ ਨਹੀਂ ਵੀ ਸੋਚਿਆ ਬੜਾ ਕੁਝ ਜਿੱਤ ਕੇ ਆਨੰਦ ਪ੍ਰਾਪਤ ਕਰਾਂਗੇ, ਅਸਲੀਅਤ ਨੂੰ ਭੁੱਲੇ, ਅਤੇ ਜਦੋਂ ਅਸਲੀਅਤ ਨੂੰ ਭੁੱਲੇ ਮੌਤ ਦੇ ਘਰ ਨੂੰ ਜਾਣਾ ਪਿਆ। ਜ਼ਿੰਦਗੀ ਇੱਕ ਸੁਪਨੇ ਦੀ ਤਰ੍ਹਾਂ ਹੈ, ਸੰਸਾਰ ਇੱਕ ਸੁਪਨੇ ਦੀ ਤਰ੍ਹਾਂ ਹੈ। ਸਾਹਿਬ ਕਹਿ ਰਹੇ ਨੇ ਸ਼੍ਰੀ ਪਤਿ ਸ਼੍ਰੀ ਭਗਵਾਨ ਭਜੇ ਬਿਨ, ਰੱਬ ਨੂੰ ਜੇ ਯਾਦ ਨਹੀਂ ਕੀਤਾ ਸਿਮਰਨ ਤੋਂ ਬਿਨਾਂ ਅੰਤਲੇ ਸਮੇਂ ਮੌਤ ਨੂੰ ਜਾਣਾ ਪਏਗਾ। ਪਹਿਲੇ ਜਿਤਨੇ ਵੀ ਹੋਏ ਨੇ ਉਹ ਮੌਤ ਦੇ ਘਰ ਨੂੰ ਗਏ ਨੇ, ਅਤੇ ਹੁਣ ਜਿਤਨੇ ਹੋਣਗੇ ਉਹ ਵੀ ਮੌਤ ਦੇ ਘਰ ਨੂੰ ਜਾਣਗੇ। ਬਾਣੀ ਅਸਲੀਅਤ ਬਿਆਨ ਕਰਦੀ ਹੈ, ਅਸਲੀਅਤ, ਪਰ ਬੰਦਾ ਜਿਹੜਾ ਹੈ ਉਹ ਅਸਲੀਅਤ ਨੂੰ ਬਹੁਤ ਘੱਟ ਮੰਨਦਾ, ਉਨੀ ਕੁ ਮੰਨਦਾ ਹੈ ਜਿੰਨੀ ਕੁ ਉਹਦੇ ਵਾਸਤੇ ਚੰਗੀ ਹੈ, ਭਾਵ ਸਹਾਰਨ ਯੋਗੀ ਹੈ, ਉਨੀ ਕੁ ਗੱਲ ਮੰਨਦਾ ਜਿੰਨੀ ਕੁ ਈਜ਼ੀ ਹੈ, ਸੌਖੀ ਹੈ। ਸਤਿਗੁਰ ਨੇ ਸੱਚਾਈ ਬਿਆਨ ਕੀਤੀ ਹੈ, ਇਹ ਉਹਨਾਂ ਦੀ ਸੱਚਾਈ ਹੈ ਜਿਨ੍ਹਾਂ ਨੇ ਸੋਚਿਆ ਵੀ ਇਲਾਕੇ ਜਿੱਤ ਕੇ ਵੱਡੇ ਮਹਾਰਾਜੇ ਬਣ ਕੇ ਸੁੱਖ ਮਿਲੇਗਾ। ਸਾਹਿਬ ਕਹਿੰਦੇ ਵੀ ਅੰਤਲੇ ਸਮੇਂ ਉਹ ਦੁਨੀਆਂ ਤੋਂ ਖਾਲੀ ਗਏ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਸਾਹਿਬ ਕਹਿੰਦੇ ਨੇ ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ ਅਚਰਜ ਲਖੀ ਉਹ ਨਾ ਜਾਈ। ਰੱਬ ਨੇ ਇਹ ਰਚਨਾ ਬਣਾਈ ਹੈ, ਇੱਕ ਬਿਨਸਦਾ ਹੈ, ਇੱਕ ਜੰਮਦਾ ਹੈ, ਇੱਕ ਮਰਦਾ ਹੈ, ਇਹ ਬੜਾ ਅਸਚਰਜ ਹੈ, ਇਹਦੇ ਵਿੱਚ ਬੜੀ ਅਸਚਰਜਤਾ ਹੈ। ਮਹਾਭਾਰਤ ਦੇ ਅੰਦਰ ਇੱਕ ਘਟਨਾ ਦਾ ਜ਼ਿਕਰ ਮਿਲਦਾ ਹੈ, ਉਹ ਜਿਹੜੀ ਘਟਨਾ ਹੈ ਆਪਾਂ ਨੇ ਕੇਵਲ ਤਾਂ ਕੇਵਲ ਉਹਦੇ ਤੋਂ ਗੁਣ ਲੈਣਾ ਹੈ, ਇੱਕ ਸਿੱਖਿਆ ਲੈਣੀ ਹੈ। ਬਾਣੀ ਕਹਿੰਦੀ ਜਿੱਥੋਂ ਵੀ ਗੁਣ ਮਿਲੇ ਪ੍ਰਾਪਤ ਕਰ ਲਓ, ਗੁਣਾ ਕਾ ਹੋਵੇ ਵਾਸੁਲਾ ਕਡ ਵਾਸ ਲਈ ਜੈ। ਬੜੀਆਂ ਇੱਦਾਂ ਦੀਆਂ ਕਹਾਣੀਆਂ ਜੋ ਰਿਐਲਿਟੀ ਦੇ ਵਿੱਚ ਨਹੀਂ ਹੁੰਦੀਆਂ, ਬਣਾਈਆਂ ਜਾਂਦੀਆਂ ਨੇ, ਪਰ ਉਹਨਾਂ ਦੇ ਪਿੱਛੇ ਇੱਕ ਲੈਸਨ ਲੈਣਾ ਹੁੰਦਾ ਹੈ, ਇੱਕ ਸਬਕ ਲੈਣਾ ਹੁੰਦਾ ਹੈ, ਉਹਨਾਂ ਦੇ ਪਿੱਛੇ ਆਪਾਂ ਨੇ ਉਹ ਮੈਸੇਜ ਲੈਣਾ ਹੁੰਦਾ ਹੈ। ਸੋ ਵਿਦਵਾਨ ਸੱਜਣਾ ਨੇ ਉਹ ਘਟਨਾ ਦਾ ਜ਼ਿਕਰ ਕੀਤਾ ਵੀ ਜਿਸ ਵਕਤ ਜਿਹੜੇ ਮਹਾਭਾਰਤ ਦੇ ਵਿੱਚ ਪੰਜ ਭਰਾ ਨੇ, ਪੰਜ ਪਾਂਡਵ ਨੇ, ਜਦੋਂ ਜੰਗਲ ਦੇ ਵਿੱਚ ਗਏ ਨੇ ਔਰ ਉਹਨਾਂ ਦੇ ਨਾਲ ਦਰੋਪਦੀ ਹੈ, ਉਹਨਾਂ ਦੀ ਘਰਵਾਲੀ, ਦਰੋਪਦੀ ਨੂੰ ਪਿਆਸ ਲੱਗੀ, ਵੱਡਾ ਹੈ ਯੁਧਿਸ਼ਟਰ, ਅਤੇ ਜਦੋਂ ਪਿਆਸ ਲੱਗੀ ਤਾਂ ਯੁਧਿਸ਼ਟਰ ਨੂੰ ਕਹਿਣ ਲੱਗੀ ਵੀ ਮੈਨੂੰ ਪਿਆਸ ਲੱਗੀ ਹੈ। ਉਹ ਕਹਿਣ ਲੱਗਾ ਵੀ ਆਪਾਂ ਅੱਗੇ ਜੰਗਲ ਵਿੱਚ ਜਾਂਦੇ ਹਾਂ, ਜਿੱਥੋਂ ਜਿੱਥੇ ਪਾਣੀ ਆਏਗਾ ਉੱਥੋਂ ਪੀ ਲਵਾਂਗੇ। ਤੁਰੇ ਜਾ ਰਹੇ ਨੇ, ਅਚਾਨਕ ਕੰਨਾਂ ਦੇ ਵਿੱਚ ਆਵਾਜ਼ ਪਈ, ਕਲ ਕਲ ਦੀ ਆਵਾਜ਼ ਪਈ ਹੈ, ਅਤੇ ਪ੍ਰਤੀਤ ਹੋਇਆ ਵੀ ਕੋਈ ਨਦੀ ਵਹਿੰਦੀ ਪਈ ਹੈ। ਨਜ਼ਦੀਕ ਇੱਕ ਪਾਣੀ ਦੀ ਨਦੀ ਹੈ, ਉਹਦੇ ਬਹਾਓ ਤੋਂ, ਫਲੋ ਤੋਂ ਪਤਾ ਚੱਲਦਾ ਪਿਆ ਹੈ ਵੀ ਲਾਗੇ ਨਦੀ ਹੈ। ਅਤੇ ਯੁਧਿਸ਼ਟਰ ਨੇ ਆਪਣੇ ਭਰਾ ਨੂੰ, ਨਕੁਲ ਨੂੰ ਕਹਿਣਾ ਕੀਤਾ ਵੀ ਜਾ ਕੇ ਪਾਣੀ ਲੈ ਕੇ ਆ। ਉਹ ਪਾਣੀ ਲੈਣ ਚਲਾ ਗਿਆ, ਅਤੇ ਜਦੋਂ ਪਾਣੀ ਲੈਣ ਚਲਾ ਗਿਆ, ਕਾਫੀ ਸਮਾਂ ਹੋਇਆ, ਆਇਆ ਨਾ, ਸਹਿਦੇਵ ਨੂੰ ਭੇਜਿਆ, ਦੂਸਰੇ ਨੂੰ ਭੇਜਿਆ ਵੀ ਜਾ ਪਤਾ ਕਰ ਵੀ ਉਹ ਭਰਾ ਆਇਆ ਨਹੀਂ। ਦੂਸਰਾ ਜਿਹੜਾ ਉਹ ਗਿਆ, ਕਾਫੀ ਸਮਾਂ ਬਤੀਤ ਹੋ ਗਿਆ ਅਤੇ ਉਹ ਵੀ ਨਾ ਆਇਆ। ਤੀਸਰੇ ਨੂੰ ਭੇਜਿਆ, ਅਰਜਨ ਨੂੰ ਭੇਜਿਆ, ਉਹ ਵੀ ਨਾ ਆਇਆ। ਚੌਥੇ ਨੂੰ ਭੇਜਿਆ ਭੀਮ ਨੂੰ, ਉਹ ਵੀ ਪਤਾ ਕਰਨ ਗਿਆ ਪਰ ਉਹ ਵੀ ਨਾ ਮੁੜਿਆ। ਯੁਧਿਸ਼ਟਰ ਬੜਾ ਪਰੇਸ਼ਾਨ, ਉਹ ਖੁਦ ਆਪ ਗਿਆ ਵੀ ਪਾਣੀ ਲੈਣ ਗਏ ਸਨ, ਬੜਾ ਸੌਖਾ ਕੰਮ, ਲਾਗੇ ਨਦੀ ਹੈ। ਚਾਰਾਂ ਨੂੰ ਭੇਜਿਆ ਵੀ ਚਾਰੇ ਮੁੜੇ ਨੇ, ਕੋਈ ਖਾਸ ਵਜ੍ਹਾ ਹੋਏਗੀ, ਕੋਈ ਖਾਸ ਕਾਰਨ ਹੋਏਗਾ। ਜਦੋਂ ਆਪ ਗਿਆ ਤਾਂ ਅਕੋਰਡਿੰਗ ਟੂ ਮਹਾਭਾਰਤ ਕਹਿੰਦੇ ਵੀ ਜਦੋਂ ਉਹ ਨਦੀ ਦੇ ਕੋਲ ਪਹੁੰਚਦਾ ਹੈ, ਜਿਹੜਾ ਜਲ ਦੇਵਤਾ ਉਹ ਪ੍ਰਗਟ ਹੁੰਦਾ ਹੈ, ਜਦੋਂ ਉਹ ਪਾਣੀ ਭਰਨ ਲੱਗਦਾ, ਜਲ ਦੇਵਤਾ ਕਹਿਣ ਲੱਗਾ ਰੁੱਖ ਮੈਂ ਤੈਨੂੰ ਪਾਣੀ ਨਹੀਂ ਦੇ ਸਕਦਾ।
ਉਹ ਕਹਿਣ ਲੱਗਾ ਕਿਉਂ ਨਹੀਂ ਦੇ ਸਕਦਾ ਪਾਣੀ? ਇਹ ਜਿਹੜਾ ਪਾਣੀ ਸਰਬ ਸਾਂਝਾ ਹੈ, ਦਰੋਪਦੀ ਨੂੰ ਪਿਆਸ ਲੱਗੀ, ਘਰਵਾਲੀ ਨੂੰ ਪਿਆਸ ਲੱਗੀ, ਮੈਂ ਲੈਣ ਵਾਸਤੇ ਆਇਆ ਹਾਂ, ਕਿਉਂ ਨਹੀਂ ਦੇ ਸਕਦਾ? ਉਹ ਕਹਿਣ ਲੱਗਾ ਵੀ ਪਹਿਲਾਂ ਤੇਰੇ ਭਰਾ ਆਏ ਸਨ ਪਾਣੀ ਭਰਨ ਵਾਸਤੇ, ਮੇਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ, ਮੈਂ ਮੂਰਛਿਤ ਕਰ ਦਿੱਤਾ, ਬੇਹੋਸ਼ ਕਰ ਦਿੱਤਾ, ਅਤੇ ਜੇ ਤੂੰ ਮੇਰੇ ਸਵਾਲਾਂ ਦਾ ਜਵਾਬ ਨਾ ਦਿੱਤਾ ਮੈਂ ਤੈਨੂੰ ਵੀ ਮੂਰਛਿਤ ਕਰ ਦੇਵਾਂਗਾ। ਉਹ ਥੋੜ੍ਹਾ ਜਿਹਾ ਡਰਿਆ ਵੀ ਵਾਕਈ ਚਾਰ ਭਰਾ ਪਏ ਨੇ, ਬੇਹੋਸ਼ ਨੇ। ਕਹਿਣ ਲੱਗਾ ਇੱਕ ਦਫ਼ਾ ਉਹਨੇ ਸੋਚਿਆ, ਫਿਰ ਕਹਿਣ ਲੱਗਾ ਦੱਸੋ ਕਿਹੜੇ ਸਵਾਲ ਨੇ? ਉਹਨੇ ਕਾਫ਼ੀ ਸਵਾਲ ਕੀਤੇ, ਯੁਧਿਸ਼ਟਰ ਨੇ ਜਵਾਬ ਦਿੱਤਾ। ਉਹਨਾਂ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਸੀ, ਉਹ ਸਵਾਲ ਕਿਹੜਾ ਸੀ? ਉਸ ਜਲ ਦੇ ਦੇਵਤਾ ਨੇ ਯੁਧਿਸ਼ਟਰ ਨੂੰ ਇੱਕ ਸਵਾਲ ਕੀਤਾ ਵੀ ਦੁਨੀਆ ਦੀ ਸਭ ਤੋਂ ਅਸਚਰਜ ਚੀਜ਼ ਕਿਹੜੀ ਹੈ, ਦੁਨੀਆ ਦੀ ਸਭ ਤੋਂ ਹੈਰਾਨ ਕਰਨ ਵਾਲੀ ਚੀਜ਼ ਕਿਹੜੀ ਹੈ? ਹੁਣ ਇੱਕ ਪਲ ਸੋਚਿਆ ਉਹਨੇ ਵੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ, ਅਸਚਰਜ ਕਰਨ ਵਾਲੀ ਚੀਜ਼ ਕਿਹੜੀ ਹੈ? ਜਦੋਂ ਸਵਾਲ ਕੀਤਾ, ਸਵਾਲ ਕਰਕੇ ਥੋੜ੍ਹਾ ਜਿਹਾ ਯੁਧਿਸ਼ਟਰ ਨੇ ਸੋਚਿਆ, ਸਵਾਲ ਸੁਣ ਕੇ ਥੋੜ੍ਹਾ ਜਿਹਾ ਸੋਚਿਆ, ਸੋਚਣ ਲੱਗਾ ਵੀ ਜੇ ਜਵਾਬ ਨਾ ਦਿੱਤਾ ਤਾਂ ਇਹਨੇ ਮੈਨੂੰ ਵੀ ਮੂਰਛਿਤ ਕਰ ਦੇਣਾ ਹੈ। ਉਹਨੇ ਫਿਰ ਸਵਾਲ ਦਾ ਜਵਾਬ ਦਿੱਤਾ, ਉਹ ਕਹਿਣ ਲੱਗਾ ਦੁਨੀਆ ਦੀ ਸਭ ਤੋਂ ਹੈਰਾਨ ਕਰਨ ਵਾਲੀ ਅਸਚਰਜ ਚੀਜ਼ ਜਿਹੜੀ ਹੈ ਉਹ ਇਹ ਹੈ ਵੀ ਇਨਸਾਨ ਜਿਉਂਦਾ ਹੈ ਪਰ ਇਨਸਾਨ ਮੰਨਦਾ ਨਹੀਂ ਵੀ ਇੱਕ ਦਿਨ ਮੈਂ ਮਰ ਜਾਣਾ ਹੈ। ਇਹ ਸਭ ਤੋਂ ਦੁਨੀਆ ਦੀ ਅਸਚਰਜ ਚੀਜ਼ ਹੈ। ਬੰਦਾ ਇੱਦਾਂ ਜਿਉਂਦਾ ਹੈ ਵੀ ਜਿੱਦਾਂ ਕਦੇ ਮੈਂ ਮਰਨਾ ਹੀ ਨਹੀਂ, ਇਹ ਦੁਨੀਆ ਦੀ ਸਭ ਤੋਂ ਹੈਰਾਨ ਕਰਨ ਵਾਲੀ ਚੀਜ਼ ਹੈ। ਸੋ ਆਪਾਂ ਜਦੋਂ ਕੋ ਪੂਰਾ ਹੁੰਦਾ ਹੈ ਤਾਂ ਬਹੁਤ ਘੱਟ ਸੋਚਦੇ ਹਾਂ ਵੀ ਆਪਾਂ ਨੇ ਵੀ ਜਾਣਾ। ਆਪਾਂ ਕਹਿੰਦੇ ਵੀ ਦੂਜੇ ਜਾ ਰਹੇ ਨੇ, ਗੁਆਂਢੀ ਜਾ ਰਹੇ ਨੇ, ਪਰ ਆਪਾਂ ਨਹੀਂ ਜਾਣਾ। ਮੈਂ ਬੰਦਾ ਇੱਦਾਂ ਜਿਉਂਦਾ ਹੈ ਵੀ ਜਿਸ ਤਰ੍ਹਾਂ ਮੈਂ ਸਦਾ ਦੁਨੀਆ ਦੇ ਵਿੱਚ ਰਹਿਣਾ ਹੈ। ਯੁਧਿਸ਼ਟਰ ਨੇ ਕਿਹਾ ਵੀ ਸਭ ਤੋਂ ਹੈਰਾਨ ਕਰਨ ਵਾਲੀ ਚੀਜ਼, ਬੰਦਾ ਆਪਣੇ ਜੀਵਨ ਨੂੰ ਇੱਦਾਂ ਬਤੀਤ ਕਰਦਾ ਜਿੱਦਾਂ ਇਹਨੇ ਕਦੇ ਮਰਨਾ ਹੀ ਨਹੀਂ, ਇਹ ਸਭ ਤੋਂ ਹੈਰਾਨ ਅਸਚਰਜ ਕਰਨ ਵਾਲੀ ਚੀਜ਼ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਨ ਹੈ, ਇੱਕ ਜੰਮਦਾ ਹੈ ਇੱਕ ਪੈਦਾ ਹੋ ਰਿਹਾ, ਅਚਰਜ ਲਖਿਓ ਨਾ ਜਾਈ। ਇਹ ਰੱਬ ਦੀ ਅਸਚਰਜ ਖੇਡ ਹੈ। ਅਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਬੜਾ ਕੁਝ ਇਕੱਠਾ ਕਰ ਲਿਆ ਪਰ ਜੇ ਰੱਬ ਦਾ ਨਾਮ ਇਕੱਠਾ ਨਹੀਂ ਕੀਤਾ, ਸਾਹਿਬ ਕਹਿੰਦੇ ਅੰਤਲੇ ਸਮੇਂ ਰੱਬ ਦੇ ਘਰ ਨੂੰ ਜਾਣਾ ਪਵੇਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਸਤਿਗੁਰ ਨੇ ਤਿੰਨ ਉਦਾਹਰਨਾਂ ਦਿੱਤੀਆਂ। ਉਦਾਹਰਨ ਤਾਂ ਦਿੱਤੀ ਜਾਂਦੀ ਹੈ ਵੀ ਗੱਲ ਕਲੀਅਰ ਹੋ ਸਕੇ। ਕਹਾਣੀ, ਦ੍ਰਿਸ਼ਟਾਂਤ, ਸਾਖੀ, ਘਟਨਾ, ਵਰਤਾਰਾ, ਇਹ ਸਾਰਾ ਕੁਝ ਤਾਂ ਸਾਂਝਾ ਕੀਤਾ ਜਾਂਦਾ ਹੈ ਵੀ ਗੱਲ ਪਕੜ ਦੇ ਵਿੱਚ ਆ ਜਾਏ, ਜੋ ਮੈਸੇਜ ਹੈ ਕਲੀਅਰ ਹੋ ਸਕੇ। ਸਤਿਗੁਰਾਂ ਨੇ ਤਿੰਨ ਉਦਾਹਰਨਾਂ ਦਿੱਤੀਆਂ। ਠੰਡ ਦੀ ਰੁੱਤ ਹੋਵੇ ਅਤੇ ਬੰਦਾ ਸੋਚੇ ਵੀ ਮੈਂ ਤੀਲੇ ਬਾਲ ਕੇ ਅਤੇ ਤੀਲਿਆਂ ਦੀ ਅੱਗ ਤੋਂ ਮੈਨੂੰ ਸੇਕ ਮਿਲੇਗਾ, ਮੇਰੀ ਰਾਤ ਕੱਟੀ ਜਾਏਗੀ, ਹੋ ਨਹੀਂ ਸਕਦਾ। ਆਮ ਕਰਕੇ ਹੁਣ ਜਦੋਂ ਪੰਜਾਬ ਦੇ ਵਿੱਚ ਠੰਡ ਹੈ ਅਤੇ ਪਰਾਲੀ ਬਾਲੀ ਜਾਂਦੀ ਹੈ, ਉਹ ਜਦੋਂ ਪਰਾਲੀ ਬਾਲੀ ਜਾਂਦੀ ਉਹਦੀ ਲਾਟ ਬਹੁਤ ਨਿਕਲਦੀ ਹੈ, ਉਹਦੀ ਲਾਟ ਉੱਪਰ ਨੂੰ ਜਾਂਦੀ ਹੈ। ਹੁਣ ਬੰਦਾ ਸੋਚੇ ਵੀ ਇਹ ਲਾਟ ਬੜੀ ਉੱਚੀ ਬਲਦੀ ਪਈ ਹੈ ਅਤੇ ਕਾਫ਼ੀ ਦੇਰ ਤੱਕ ਪਰਾਲੀ ਦੀ ਅੱਗ ਬਲਦੀ ਰਹੇਗੀ, ਉਹ ਤੁਸਾਂ ਇੱਕ ਪੂਲੀ ਬਾਲੋ, 5 ਮਿੰਟਾਂ ਦੇ ਵਿੱਚ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਹੁਣ ਜਿਹੜੀ ਤੀਲਿਆਂ ਦੀ ਅੱਗ ਹੈ ਉਹ ਬਹੁਤਾ ਚਿਰ ਨਹੀਂ ਹੁੰਦੀ ਅਤੇ ਬੰਦਾ ਰਾਤ ਨੂੰ ਬਾਲ ਕੇ ਬਹਿ ਜਾਏ, ਠੰਡ ਦੇ ਵਿੱਚ ਬਾਲ ਕੇ ਬਹਿ ਜਾਵੇ ਕਿ ਇਹ ਮੈਨੂੰ ਸਕੂਨ ਦੇਗੀ, ਆਰਾਮ ਦੇਗੀ, ਨਿੱਘ ਦੇਗੀ, ਉਹਦਾ ਨਿੱਘ 5-10 ਮਿੰਟ 15 ਮਿੰਟ ਹੋ ਸਕਦਾ ਹੈ, ਜ਼ਿਆਦਾ ਚਿਰ ਨਹੀਂ ਹੋਏਗਾ। ਸਤਿਗੁਰ ਨੇ ਫਿਰ ਦੂਜੀ ਉਦਾਹਰਨ ਦਿੱਤੀ। ਸਾਹਿਬ ਜੀ ਕਹਿੰਦੇ ਨੇ ਅਸਮਾਨ ਦੇ ਵਿੱਚ ਬੱਦਲ ਨੇ ਅਤੇ ਅਸਮਾਨ ਦੇ ਵਿੱਚ ਸੂਰਜ ਵੀ ਚੜ੍ਹਿਆ ਹੈ ਅਤੇ ਗਰਮੀ ਦੀ ਰੁੱਤ ਹੈ। ਬੰਦਾ ਤੁਰਦਾ ਜਾ ਰਿਹਾ ਅਤੇ ਉਹਨੇ ਆਰਾਮ ਕਰਨਾ, ਪਸੀਨਾ ਪਸੀਨਾ ਉਹਨੂੰ ਆਇਆ ਪਿਆ ਹੈ। ਅਚਾਨਕ ਇੱਕ ਬਦਲੀ ਆਈ, ਬਦਲੀ ਨੇ ਸੂਰਜ ਨੂੰ ਢੱਕ ਲਿਆ, ਉਸ ਏਰੀਏ ਦੇ ਵਿੱਚ ਛਾਂ ਹੋ ਗਈ। ਉਹ ਖੁਸ਼ ਹੋ ਗਿਆ ਵੀ ਇੱਥੇ ਛਾਂ ਹੋ ਗਈ, ਇੱਥੇ ਮੈਂ ਹੁਣ ਆਪਣੀ ਦੁਪਹਿਰ ਕੱਟ ਲਵਾਂਗਾ, ਸੜਕ ਦੇ ਕਿਨਾਰੇ 'ਤੇ ਬਹਿ ਕੇ ਮੈਂ ਆਪਣੀ ਜਿਹੜੀ ਦੁਪਹਿਰ ਹੈ ਕੱਟ ਲਵਾਂਗਾ।
ਉਹ ਜਿਹੜੀ ਬਦਲੀ ਦੀ ਛਾਂ ਸੀ ਉਹ ਕੁਝ ਮਿੰਟਾਂ ਵਾਸਤੇ ਕੁਝ ਪਲਾਂ ਵਾਸਤੇ ਸੀ। ਹਵਾ ਦਾ ਬੁੱਲਾ ਆਇਆ ਅਤੇ ਹਵਾ ਦੇ ਬੁੱਲੇ ਨੇ ਕੀ ਕੀਤਾ ਵੀ ਉਸ ਛਾਂ ਨੂੰ ਪਰੇ ਕਰ ਦਿੱਤਾ, ਉਸ ਬਦਲੀ ਨੂੰ ਪਰੇ ਕਰ ਦਿੱਤਾ ਅਤੇ ਹੋਇਆ ਕਿ ਉਹ ਕੁਝ ਪਲ ਦੇ ਵਿੱਚ ਖਤਮ ਹੋ ਗਈ। ਤੀਸਰੀ ਉਦਾਹਰਨ ਦਿੱਤੀ, ਦੇਖਦਿਆਂ ਹੜ੍ਹ ਆ ਜਾਂਦੇ ਨੇ ਅਤੇ ਜਦੋਂ ਹੜ੍ਹ ਆ ਜਾਣ ਦਰਿਆਵਾਂ ਦੇ ਪੁੱਲ ਟੁੱਟ ਜਾਣ, ਬੰਨ ਟੁੱਟ ਜਾਣ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਹੁਣ ਜਿਹੜਾ ਹੜ੍ਹ ਦਾ ਪਾਣੀ ਹੈ, ਬੰਦਾ ਸੋਚੇ ਵੀ ਘਰ ਦੇ ਵਿੱਚ ਹੁਣ ਹੜ੍ਹ ਦਾ ਪਾਣੀ ਆ ਗਿਆ, ਚਲੋ ਇਹਨੂੰ ਵਰਤਾਂਗੇ, ਪਰ ਉਹ ਕੁਝ ਪਲ ਵਾਸਤੇ ਹੁੰਦਾ, ਦੋ ਦਿਨ, ਇੱਕ ਦਿਨ, ਚਾਰ ਦਿਨ ਵਾਸਤੇ ਹੁੰਦਾ, ਹਮੇਸ਼ਾ ਵਾਸਤੇ ਨਹੀਂ ਹੁੰਦਾ, ਕੁਝ ਪਲਾਂ ਵਾਸਤੇ ਹੁੰਦਾ। ਸਤਿਗੁਰਾਂ ਨੇ ਤਿੰਨ ਉਦਾਹਰਨਾਂ ਦੇ ਕਰਕੇ ਸਮਝਾਉਣਾ ਕੀਤਾ। ਸਾਹਿਬ ਕਹਿੰਦੇ ਜਿਸ ਤਰ੍ਹਾਂ ਤੀਲੀਆਂ ਦੀ ਅੱਗ ਤੋਂ ਕੋਈ ਬੰਦਾ ਹਮੇਸ਼ਾ ਦਾ ਨਿੱਘ ਨਹੀਂ ਮਾਣ ਸਕਦਾ, ਤੀਲੀਆਂ ਦੀ ਅੱਗ ਕੁਝ ਪਲਾਂ ਵਾਸਤੇ ਹੈ, ਬੱਦਲ ਦੀ ਜਿਹੜੀ ਛਾਂ ਹੈ ਉਹ ਕੁਝ ਕੁ ਪਲਾਂ ਵਾਸਤੇ ਹੈ, ਕੁਝ ਕੁ ਸਮੇਂ ਵਾਸਤੇ ਹੈ, ਹੜ੍ਹ ਦਾ ਜਿਹੜਾ ਪਾਣੀ ਹੈ ਉਹ ਕੁਝ ਕੁ ਸਮੇਂ ਵਾਸਤੇ ਹੈ। ਇਸੇ ਤਰ੍ਹਾਂ ਪੈਸੇ ਦਾ ਜਿਹੜਾ ਸੁੱਖ ਹੁੰਦਾ ਉਹ ਕੁਝ ਕੁ ਪਲਾਂ ਵਾਸਤੇ ਹੁੰਦਾ, ਹਮੇਸ਼ਾ ਬੰਦੇ ਨੂੰ ਸੁੱਖ ਨਹੀਂ ਦਿੰਦਾ। ਮਾਈ ਮਾਇਆ ਛਲ ਤਿਰਣ ਕੀ ਅਗਨ ਮੇਕੀ ਛਾਇਆ ਗੋਬਿੰਦ ਭਜਨ ਬਿਨ ਹੜ੍ਹ ਕਾ ਜਲ। ਸਾਹਿਬ ਕਹਿੰਦੇ ਵੀ ਉਹ ਕੁਝ ਕੁ ਪਲਾਂ ਵਾਸਤੇ ਹੈ, ਬੰਦਾ ਸੋਚੇ ਵੀ ਹੁਣ ਆ ਗਈ ਮੇਰੇ ਕੋਲ ਬਹੁਤ ਚੌਖੀ ਏ, ਹਮੇਸ਼ਾ ਵਾਸਤੇ ਮੈਨੂੰ ਸੁੱਖ ਦੇਗੀ। ਸਾਹਿਬ ਕਹਿੰਦੇ ਕਦੇ ਸੁੱਖ ਨਹੀਂ ਦੇ ਸਕਦੀ ਹਮੇਸ਼ਾ ਦਾ। ਇੱਕ ਰਿਸਰਚ ਹੋਈ, ਐਕਸਪੈਰੀਮੈਂਟ ਹੋਇਆ ਵੱਖ ਵੱਖ ਬੰਦਿਆਂ ਦੇ ਉੱਤੇ। ਉਸ ਐਕਸਪੈਰੀਮੈਂਟ ਦੇ ਵਿੱਚ ਵੇਖਿਆ ਗਿਆ ਵੀ ਜੋ ਬੰਦਾ ਆਪਣੇ ਜੀਵਨ ਵਿੱਚ ਚਾਹੁੰਦਾ ਹੈ, ਜੋ ਉਹਦਾ ਸਿਖਰਲਾ ਟੀਚਾ ਹੈ, ਸਭ ਤੋਂ ਜਿਹੜਾ ਅਲਟੀਮੇਟ ਗੋਲ ਹੈ ਉਹਦਾ ਜੀਵਨ ਦਾ, ਜੇ ਉਹ ਬੰਦਾ ਪ੍ਰਾਪਤ ਕਰ ਲਵੇ, ਮੰਨ ਲਓ ਕਿਸੇ ਨੇ ਕਿਹਾ ਵੀ ਮੈਂ ਅਰਬਾਂਪਤੀ ਬਣਨਾ ਹੈ, ਉਹ ਬਣ ਜਾਏ, ਉਹ ਰਿਸਰਚ ਦੇ ਵਿੱਚ ਪਤਾ ਲੱਗਾ ਵੀ ਜੋ ਇਨਸਾਨ ਦਾ ਅੰਤਿਮ ਗੋਲ ਹੈ, ਸਭ ਤੋਂ ਸਿਖਰਲਾ ਗੋਲ ਹੈ ਜ਼ਿੰਦਗੀ ਦੇ ਵਿੱਚ, ਇੱਥੇ ਮੈਂ ਪਹੁੰਚਣਾ ਵਾਂ, ਇੱਥੇ ਤੱਕ ਮੇਰੀ ਪਹੁੰਚ ਹੋਵੇ, ਇੰਨਾ ਕੁਝ ਮੇਰੇ ਪਾਸ ਹੋਵੇ, ਉਹ ਪ੍ਰਾਪਤ ਕਰ ਲਵੇ ਜੇ ਬੰਦਾ, ਤੇ ਵੱਧ ਤੋਂ ਵੱਧ 2 ਮਹੀਨੇ ਤੱਕ ਖੁਸ਼ ਰਹਿ ਸਕਦਾ, 2 ਮਹੀਨੇ ਤੋਂ ਬਾਅਦ ਉਹਦੇ ਮਨ ਦੀ ਅਵਸਥਾ ਉੱਥੇ ਆ ਜਾਏਗੀ ਜਿੱਥੇ ਪਹਿਲਾਂ ਸੀ। ਮੰਨ ਲਓ ਕਿਸੇ ਨੇ ਸੋਚਿਆ ਅਰਬਪਤੀ ਬਣਨਾ, ਅਰਬਪਤੀ ਬਣ ਗਿਆ, ਪਰ 2 ਮਹੀਨੇ ਦੇ ਬਾਅਦ ਮਨ ਦੀ ਜਿਹੜੀ ਸਥਿਤੀ ਹੈ, ਦਸ਼ਾ ਹੈ, ਉੱਥੇ ਆ ਜਾਏਗੀ ਜਿੱਥੇ 2 ਮਹੀਨੇ ਪਹਿਲਾਂ ਬੰਦੇ ਦਾ ਮਨ ਸੀ। ਇਹ ਰਿਸਰਚ ਦੇ ਵਿੱਚ ਵੇਖਿਆ ਗਿਆ ਹੈ। ਸੋ ਬਾਣੀ ਨੇ ਕਹਿ ਦਿੱਤਾ ਵੀ ਇਹ ਗੁਜ਼ਰਾ ਨੇ, ਅਤੇ ਸਤਿਗੁਰੂ ਕਹਿਣ ਲੱਗੇ ਰਾਜੇ ਮਹਾਰਾਜਿਆਂ ਨੇ ਦੇਸ਼ ਜਿੱਤੇ, ਮ੍ਰਿਦੰਗ ਨਗਾਰੇ ਵਜਾਏ, ਸ਼ਕਤੀ ਪ੍ਰਦਰਸ਼ਨ ਕੀਤਾ, ਬੜੇ ਸੋਹਣੇ ਹਾਥੀ ਘੋੜੇ ਰੱਖੇ, ਪਰ ਜੇ ਰੱਬ ਦਾ ਨਾਮ ਨਹੀਂ ਜਪਿਆ ਮੌਤ ਦੇ ਘਰ ਨੂੰ ਜਾਣਾ ਪਵੇਗਾ। ਇੱਕ ਲੈਸਨ ਸਾਡੇ ਵਾਸਤੇ ਵੀ ਸਾਡੇ ਕੋਲ ਬੜਾ ਕੁਝ ਹੋਏ, ਪਰ ਜੇ ਪਰਮੇਸ਼ੁਰ ਦਾ ਨਾਮ ਨਹੀਂ, ਅੰਤਲੇ ਸਮੇਂ ਸਾਨੂੰ ਵੀ ਪਰਮੇਸ਼ੁਰ ਦੇ ਘਰ ਜਾਣਾ ਪਵੇਗਾ, ਖਾਲੀ ਹੱਥ ਜਾਣਾ ਪਵੇਗਾ, ਨੰਗੇ ਪੈਰੀ ਜਾਣਾ ਪਵੇਗਾ। ਇਹ ਜਿਹੜਾ ਸਵਈਆ ਹੈ, ਇਹਦਾ ਜਿਹੜਾ ਸੁਨੇਹਾ ਹੈ ਵੀ ਸਾਡੀ ਜਿਹੜੀ ਅਸਲੀ ਮੰਜ਼ਿਲ ਹੈ ਉਹਨੂੰ ਪਹਿਚਾਣੀਏ, ਰੱਬ ਦਾ ਨਾਮ, ਅਤੇ ਜਿਹੜੇ ਪਦਾਰਥ ਨੇ ਉਹ ਨਾਸ਼ਵੰਤ ਨੇ, ਇਹ ਸਾਨੂੰ ਗੁਜ਼ਰਾਨ ਵਾਸਤੇ ਵਾਹਿਗੁਰੂ ਨੇ, ਪਰਮਾਤਮਾ ਨੇ ਦਿੱਤੇ ਨੇ, ਔਰ ਮੌਤ ਦੀ ਜਿਹੜੀ ਅਸਲੀਅਤ ਹੈ ਇਹਨੂੰ ਸਵੀਕਾਰ ਕਰੀਏ। ਆਪਾਂ ਕਹਿੰਦੇ ਜ਼ਰੂਰ ਹਾਂ ਵੀ ਮਰ ਜਾਣਾ ਹੈ, ਪਰ ਦਿਲੋਂ ਕੋਈ ਵੱਖਰਾ, ਦਿਲੋਂ ਮੰਨਣ ਵਾਲੇ ਬੜੇ ਘੱਟ ਹੁੰਦੇ ਨੇ, ਜ਼ੁਬਾਨ ਤੋਂ ਕਹਿਣ ਵਾਲੇ ਬੜੇ ਨੇ, ਜ਼ੁਬਾਨ ਤੋਂ ਆਪਾਂ ਸਾਰਿਆਂ ਨੇ ਸਵੀਕਾਰ ਕੀਤਾ ਹੈ, ਪਰ ਜਿਨ੍ਹਾਂ ਨੇ ਦਿਲ ਤੋਂ ਮੰਨਿਆ ਇਸ ਗੱਲ ਨੂੰ ਉਹ ਬਹੁਤ ਘੱਟ ਨੇ ਵੀ ਵਾਕਿਆ ਜਾਣਾ ਹੈ। ਕਬੀਰ ਸਾਹਿਬ ਨੇ ਕਿਹਾ ਪਾਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਜੇ ਅੱਜ ਗੁਆਂਢੀ ਦੇ ਘਰ ਮੌਤ ਹੋਈ, ਕੱਲ੍ਹ ਤੇਰੇ ਘਰ ਵੀ ਹੋਣੀ ਹੈ। ਇਹ ਨਾ ਸਮਝੀ ਵੀ ਗੁਆਂਢੀ ਦੇ ਘਰ ਹੀ ਸਭ ਕੁਝ ਹੋ ਰਿਹਾ ਵਰਤਾਰਾ, ਮੇਰੇ ਘਰ ਕੁਝ ਨਹੀਂ ਹੋਣਾ, ਮੈਨੂੰ ਕੁਝ ਨਹੀਂ ਹੋਣਾ, ਪਰ ਉਸੀ ਕਿ ਜੋ ਹੁਆ ਤੂੰ ਆਪਣੇ ਪੀ ਜਾਣ। ਸਤਿਗੁਰ ਕਿਰਪਾ ਕਰਨ, ਬਾਣੀ ਸਾਨੂੰ ਅਸਲੀਅਤ ਨਾਲ ਜੋੜਦੀ ਹੈ, ਅਸੀਂ ਜੁੜੇ ਹਾਂ ਕਲਪਨਾ ਦੇ ਨਾਲ, ਮਨ ਦੇ ਵਿੱਚ ਕਲਪਨਾ ਹੈ, ਪਦਾਰਥ ਕਲਪਨਾ ਨੇ, ਇਹਦੇ ਨਾਲ ਜੁੜੇ ਹੋਏ ਹਾਂ। ਬਾਣੀ ਕਹਿੰਦੀ ਕਲਪਨਾ ਤੂੰ ਉੱਪਰ ਉੱਠ, ਜ਼ਿੰਦਗੀ ਇੱਕ ਸੁਪਨੇ ਦੀ ਤਰ੍ਹਾਂ ਹੈ, ਅਤੇ ਬਾਣੀ ਦਾ ਇੱਕ ਬਚਨ ਹੈ ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਜਿਹੜਾ ਬੰਦਾ ਸੁਪਨੇ ਨੂੰ ਅਸਲੀ ਕਰਕੇ ਮੰਨੇ, ਚਿੱਤ ਜੋੜ ਕੇ ਬੈਠੇ, ਉਹਨੂੰ ਮੂਰਖ ਕਿਹਾ ਜਾਂਦਾ। ਬੰਦਾ ਰਾਤ ਨੂੰ ਸੁੱਤਾ ਅਤੇ ਸੁਪਨੇ ਦੇ ਵਿੱਚ ਸੁਪਨਾ ਆਇਆ ਉਹਨੂੰ ਵੀ ਮੈਂ ਪ੍ਰਾਈਮ ਮਿਨਿਸਟਰ ਬਣ ਗਿਆ ਵਾਂ, ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ। ਸਵੇਰੇ ਉੱਠ ਕੇ ਘਰਦਿਆਂ ਨੂੰ ਆਖੇ ਵੀ ਮੈਨੂੰ ਕੁਰਸੀ 'ਤੇ ਬਾਓ,
ਲੋਕਾਂ ਨੂੰ ਆਖੇ ਵੀ ਮੈਨੂੰ ਰਾਤ ਨੂੰ ਸੁਪਨਾ ਆਇਆ ਸੀ, ਮੈਂ ਪ੍ਰਾਈਮ ਮਿਨਿਸਟਰ ਹਾਂ ਅਤੇ ਹੁਣ ਮੈਨੂੰ ਕੁਰਸੀ 'ਤੇ ਬਾਓ। ਲੋਕ ਕਹਿਣਗੇ ਮੂਰਖੇ, ਬੰਦੇ ਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਬੰਦਾ ਮਰ ਗਿਆ ਅਤੇ ਸਵੇਰੇ ਘਰ ਵਾਲਿਆਂ ਨੂੰ ਉੱਠ ਕੇ ਆਖੇ ਵੀ ਮੈਂ ਮਰ ਗਿਆ ਸਾਂ, ਮੇਰਾ ਸੰਸਕਾਰ ਕਰੋ। ਕਹਿਣਗੇ ਇਹ ਮੂਰਖ ਹੈ। ਸੋ ਬਾਣੀ ਨੇ ਕਿਹਾ ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਬਾਣੀ ਕਹਿੰਦੀ ਜਿਹੜਾ ਬੰਦਾ ਸੁਪਨੇ ਨਾਲ ਚਿੱਤ ਲਾ ਲੈਂਦਾ ਹੈ, ਉਹਨੂੰ ਅਸਲੀ ਮੰਨਦਾ ਹੈ, ਉਹ ਮੂਰਖ ਹੈ। ਸੋ ਦੁਨੀਆ ਵੀ ਸੁਪਨਾ ਏ, ਜ਼ਿੰਦਗੀ ਵੀ ਇੱਕ ਸੁਪਨਾ ਹੈ। ਇਹ ਸੁਪਨੇ ਨੂੰ ਆਪਾਂ ਨੇ ਸਹੀ ਅਰਥਾਂ ਦੇ ਵਿੱਚ ਬਤੀਤ ਕਰਨਾ ਹੈ, ਬਿਤਾਉਣਾ ਹੈ। ਮਹਾਰਾਜ ਕਿਰਪਾ ਕਰਨ, ਅੰਤ ਵਾਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਾਰੀ ਸੰਗਤ ਨੇ ਪਿੱਛੇ ਬੋਲਣਾ ਹੈ। ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ, ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ, ਸ਼੍ਰੀ ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ, ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ ਅੰਤ ਕੇ ਧਾਮ ਸਿਧਾਰੇ, ਸਤਿਗੁਰੂ ਬਖਸ਼ਿਸ਼ ਕਰਨ। ਜਿੰਨੀ ਕੁ ਵਿਚਾਰ ਹੋਈ ਮੇਰੇ ਹਿਰਦੇ ਵਿੱਚ, ਆਪ ਤੁਹਾਡੇ ਸਾਰਿਆਂ ਦੇ ਹਿਰਦੇ 'ਚ ਵਸੇ, ਤਾਂ ਜੋ ਸਾਡਾ ਇੱਥੇ ਬੈਠ ਕੇ ਕਹਿਆ ਸੁਣਿਆ ਸਫਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।